जस पंजाबी देख रहे सारे दर्शकों का जी आया नूं, मैं हां तुहाडे नाल हरकीरत सिंह आलूवालिया लैके हाजिर हाँ तुहाडा हरमन प्यारा शो। अज का मुद्दा यूके ते यूरोप दे विच वसदे सारे व्यूअर्स नूं मेरी तरफों प्यार भरी सत श्री अकाल। दोस्तों रोजाना की तरह अज भी असी लैके हाजिर हाँ उन्हां मसलों के उत्ते उन्हां इशूज़ के उत्ते गल करांगे जो कि असी तुहाडे नाल रोजाना करते हैं और तुसी उस इशूज़ के उत्ते उन्हां मसलों के उत्ते अपने विचार भी साडे नाल सांझे करदे हो और सानू कॉल करके अपनी भी गल तुसी सानू कहंदे हो ते नाल तुसी कंक्लूजन भी कढ़दे हो कि असी किस तरीके नाल इस गल का निपटारा कर सकते हैं या फिर इस मसले का निपटारा कर सकते हैं। और बहुत खुशी होंदी है कि जब तुसी अपने विचार इन्ने पॉजिटिव तरीके नाल सानू दिंदे हो कि लगता है कि वाकई तुसी भी गंभीर हो, तुसी भी सोच रहे हो और किथे ना किथे इंटरनेशनल प्लेटफॉर्म दे उत्ते साडे जिहड़े व्यूअर्स ने वो अपने सूबे प्रति, अपने बच्चियां प्रति, अपने मुल्क प्रति और अपने धर्म प्रति इन्ने डेडिकेटेड ने कि सानू वाकई ही बहुत माण महसूस होंदा कि जब तुसी सानू कॉल करके अपने सुझाव साडे नाल सांझे करदे हो। तो अज भी असी जिस विषय दे उत्ते गल करांगे वो विशा वाकई ही मैनू लगता है कि किथे ना किथे गंभीर है, लेकिन जिवें तुसी कंक्लूजन कढ़दे हो, अपने फीडबैक सजेशन्स दिंदे हो तो वेखदे हां कि अज तुसी इस इशू दे उत्ते की कहना चाहुंदे हो और तुहाडे की विचार ने। जेकर मैं कहां कि असी अज किसे नूं भी देख के प्रेरित हो जाने हैं या फिर सानू किसी का कम अच्छा लगता है या फिर सानू लगता है कि यार नहीं वाकई ही इज़ डूइंग वेरी गुड, चाहे वह अपने लिए कर रहा हो, चाहे वह कौम दे लई कर रहा हो, चाहे वह वाकई ही इज़ गोइंग इनटू अ राइट पैथ, वो सीधे राह जा रहा है, चाहे उस लिए कर रहा हो, लेकिन ही इज़ डूइंग अ वर्क, चाहे वह कोई भी कर रहा है। पर मसला इस गल का बनता है कि वो कम जिहड़ा है वो उस कम नू करके कि वो अपनी लाइफ दे विच उनू इंप्लीमेंट कर रहा है। पहली गल तो ऐ बनती है, दूजी गल बनती है कि उस काम नू करके फ्यूचर की होएगा, कि आपां जिहड़ा साडा ऑर्गेनाइजेशन गोल है उन्हूं अचीव कर पावांगे और किस तरीके की शुरुआत होनी चाहिए है, किस तरीके की स्ट्रक्चर होना चाहिए कि जेकर असी कोई कम करना चाहते हैं। हाँ ऐ तो हो गया कम करना, लेकिन असी उम्मीद जताते हैं किसी तो और उम्मीद अजकल है सानू भी ते तुहानू भी न्यू जनरेशन तो, यूथ तो, नवी पनीरी तो। सानू लगता कि साडे बच्चे साडा ना और साडा कम और साडा आने वाले समय दे विच अपना भविख भी ते साडा भविख भी सुनहरा कर देंगे। लेकिन मसला इस गल दा बनता है कि जिस कौम दे विच असी साडा जन्म होया, जिस कौम दे असी वारिस हाँ और गुरु साहब ने जो सानू ब्लैसिंग्स दित्तियां हुई हैं और जिस गल्लां नाल सानू नवाजिया होया कि साडे बच्चे अज उस राह ते चल रहे ने, यह गंभीर विशा बनया होया। अज क्यों जरूरत पै रही है पंजाब दे विच बच्चियां नू सिक्खी दे नाल जोड़न दी, क्यों बच्चे पंजाब दे विच घट और जेकर वह विदेशों के जाते हैं वह सिक्खी दे नाल ज़्यादा जुड़ते हैं, या फिर वाइस वर्सा असी कर लीए कि कई बच्चों नू असी पंजाब भेजते हैं कि उत्थे दा सभ्याचार, उत्थे दा उठना बैठना, उत्थे दा जिहड़े रीति रिवाज ने वह बच्चे साढ़े सिख के आउण, क्योंकि साढ़े बच्चे जिहड़े ने वह यूके यूरोप दे विच कैनेडा दे विच अमेरिका दे विच जन्मे ने, वड्डे हो रहे ने, तो इन्हों का स्ट्रक्चर किस तरीके का होना चाहिए। अज मैं इस विषय के उत्ते गल करना चाहना, तो जिहड़े मैं गल कर रहे हो बेसिकली है कि किस तरीके नाल असीं अपने बच्चों का जिहड़ा टैलेंट है उन्हूं नर्चर कर सकते हैं। तो दूजी गल मेरी अज इस मुद्दे दे विच रहेगी कि जिहड़े किड्स ने उन्हां नूं आपां किवें रियलाइज़ करा सकते हैं कि साडी मोरल वैल्यूज की हन और साडे कोर वैल्यूज साडी की हैगी है और साडी सिक्खी दे नाल नाल वो किस तरीके नाल एक अजी एजुकेशन भी प्राप्त करन, एक उन्हां नूं इन्ना वधिया प्लेटफॉर्म मिले ताकि उन्हां दा माइंड जिहड़ा इन्ना स्ट्रोंग हो सके, इंटलैक्चुअल लैवल दी गल असीं करदे हां इंटलैक्चुअल हो सकन कि किथे भी वो बैठन तां वो गल लगे कि वाकई एक पढ़ा लिखा इंसान बोल रहा है। और उस तों वड्डी गल कि किन्ना जरूरी है कि उन्हां दे उत्ते पेरेंट दा जिहड़ा प्रैशर है वो ना होए, इस नूं लैके भी असीं अज मुद्दे दे उत्ते विचार करांगे। और
ਅਸੀਂ ਉਹਨਾਂ ਦੀ ਅਲਾਈਨਮੈਂਟ ਕਿਵੇਂ ਕਰ ਸਕਦੇ ਹਾਂ ਬੱਚਿਆਂ ਦੀ, ਉਹਨਾਂ ਨੂੰ ਕਿਸ ਤਰੀਕੇ ਨਾਲ ਅਸੀਂ ਜਾਂ ਟੀਚ ਕਰਕੇ ਉਹਨਾਂ ਨੂੰ ਅਸੀਂ ਖੁਸ਼ ਕਰਕੇ ਉਹਨਾਂ ਦੇ ਫੇਥ, ਰਿਲੀਜਨ ਔਰ ਸਾਡੇ ਧਰਮ ਪ੍ਰਤੀ ਐਨਲਾਈਟ ਕਰ ਸਕਦੇ ਹਾਂ। ਇਹ ਵੀ ਇੱਕ ਸਵਾਲ ਵੱਡਾ ਬਣਿਆ ਹੋਇਆ, ਕਿਉਂਕਿ ਮੈਂ ਵੇਖਿਆ, ਮੈਂ ਆਪਣੇ ਆਪ ਮਹਿਸੂਸ ਕਰਦਾ ਕਿ ਵੈਨ ਆਈ ਐਵਰ ਗੋ ਟੂ ਪੰਜਾਬ, ਜਦ ਮੈਂ ਪੰਜਾਬ ਜਾਂਦਾ ਔਰ ਜਦ ਮੈਂ USA ਆਉਂਦਾ, ਤਾਂ ਮੈਂ ਦੇਖਦਾ ਕਿ ਸਾਡੀ ਜਿਹੜੀ ਸਿੱਖੀ ਹੈ ਉਹ ਜ਼ਿਆਦਾ ਫੋਲੋ ਇੱਥੇ ਹੋ ਰਹੀ ਹੈ। ਕੀ ਕਮੀ ਲੱਗਦੀ ਹੈ ਕਿ ਪੰਜਾਬ ਦੇ ਵਿੱਚ ਉਹ ਨਹੀਂ ਫੋਲੋ ਹੋ ਪਾ ਰਹੀ, ਔਰ ਅਸੀਂ ਆਪਣੇ ਬੱਚਿਆਂ ਨੂੰ ਬਲਕਿ ਭੇਜਦੇ ਹਾਂ ਪੰਜਾਬ ਦੇ ਵਿੱਚ, ਜਾਓ ਉੱਥੋਂ ਸਿੱਖ ਕੇ ਆਓ, ਕਿਉਂਕਿ ਮੋਰਲ ਵੈਲਿਊਜ਼ ਪੰਜਾਬ ਦੇ ਵਿੱਚ ਹਨ। ਲੇਕਿਨ ਫਿਰ ਕਿਉਂ ਅੱਜ ਸਾਡੇ ਬੱਚੇ ਕੇਸ ਕਤਲ ਕਰਵਾ ਰਹੇ ਹਨ ਜਾਂ ਫਿਰ ਧਰਮ ਪ੍ਰਤੀ ਉਹ ਬਿਲਕੁਲ ਵਿਛੜਦੇ ਜਾ ਰਹੇ ਹਨ? ਇਹ ਸਵਾਲ ਬਣੇ ਹੋਏ ਨੇ, ਕਿਉਂਕਿ ਇਹ ਇੱਕ ਰਿਪੋਰਟ ਵੀ ਪੰਜਾਬ ਤੋਂ ਨਿਕਲ ਕੇ ਸਾਹਮਣੇ ਆਈ ਹੈ ਕਲਚਰ ਡਿਪਾਰਟਮੈਂਟ ਦੇ ਵੱਲੋਂ, ਕਿ ਜਿਹੜੀ ਸਿੱਖੀ ਪੰਜਾਬ ਦੇ ਵਿੱਚ ਅੱਜ ਤੋਂ 25-30 ਸਾਲ ਪਹਿਲਾਂ ਫੋਲੋ ਹੁੰਦੀ ਸੀਗੀ, ਅੱਜ ਉਹ ਸਿੱਖੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਖਤਮ ਹੋ ਰਹੀ ਹੈ। ਔਰ ਦੂਜੀ ਗੱਲ ਨਿਕਲ ਕੇ ਆ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਵਿੱਖ ਹੈ ਬੱਚਿਆਂ ਦਾ, ਉਹ ਜਾਂ ਤਾਂ ਕੈਨੇਡਾ, ਅਮੈਰੀਕਾ, UK, ਯੂਰੋਪ, ਆਸਟ੍ਰੇਲੀਆ, ਨਿਊਜ਼ੀਲੈਂਡ। ਇੱਕ ਰਿਪੋਰਟ ਇਹ ਵੀ ਸਾਹਮਣੇ ਆਈ ਹੈ, ਐਜੂਕੇਸ਼ਨ ਡਿਪਾਰਟਮੈਂਟ ਦਾ ਖਦਸ਼ਾ ਸਾਹਮਣੇ ਆਇਆ ਕਿ ਯੂਨੀਵਰਸਿਟੀਆਂ ਜਿਹੜੀਆਂ ਪੰਜਾਬ ਦੀਆਂ ਉਹ ਖਾਲੀਆਂ ਹੋ ਚੁੱਕੀਆਂ ਹਨ, ਕਿਉਂਕਿ ਬੱਚੇ ਐਡਮਿਸ਼ਨ ਲੈ ਰਹੇ ਨੇ ਕੈਨੇਡਾ, ਅਮੈਰੀਕਾ, ਕਿਉਂਕਿ ਕੈਨੇਡਾ ਨੇ ਵੀ ਆਪਣੇ ਹੁਣ ਵੀਜ਼ਾ ਪ੍ਰੋਸੈਸ ਜਿਹੜਾ ਬਹੁਤ ਢੀਲਾ ਰਵੱਈਆ ਕਰਤਾ, ਅਤੇ ਜਿਸ ਕਰਕੇ ਬੱਚਿਆਂ ਨੂੰ ਹੁਣ ਪਰੇਸ਼ਾਨੀ ਨਹੀਂ ਆ ਰਹੀ, ਔਰ ਯੂਨੀਵਰਸਿਟੀਜ਼ ਜਿਹੜੀਆਂ ਨੇ ਉਹ ਵੀ ਪੰਜਾਬ ਦੀਆਂ ਲਗਭਗ ਖਾਲੀਆਂ ਹੋ ਰਹੀਆਂ ਹਨ। ਅਤੇ ਲੇਕਿਨ ਸਵਾਲ ਮੈਂ ਅੱਜ ਇੱਥੇ ਇਹ ਰੱਖਣਾ ਚਾਹੁੰਦਾ ਕਿ ਅਸੀਂ ਬੱਚੇ ਸਾਡੇ ਬਾਹਰ ਤੇ ਆ ਰਹੇ ਨੇ, ਲੇਕਿਨ ਕੀ ਬਾਹਰ ਆ ਕੇ ਵੀ ਉਹ ਐਨਲਾਈਟ ਹੁੰਦੇ ਨੇ ਸਾਡੇ ਫੇਥ, ਸਾਡੇ ਰਿਲੀਜਨ, ਸਾਡੇ ਕਲਚਰ ਬਾਰੇ? ਔਰ ਅੱਜ ਜਿਹੜੇ ਅਸੀਂ ਮੇਨ ਗੱਲ ਹੋਰ ਵੀ ਇਸ ਮੁੱਦੇ ਦੇ ਵਿੱਚ ਕਰਾਂਗੇ, ਉਹ ਕਰਾਂਗੇ ਕਿ ਬਈ ਜਿਹੜੇ ਸਾਡੇ ਜਮਾਤਾਂ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਬੱਚਿਆਂ ਦੇ ਲਈ ਉਹਨਾਂ ਨੂੰ ਟੀਚਿੰਗਸ ਦੇ ਰਹੇ ਹਾਂ, ਉਹਨਾਂ ਨੂੰ ਸਿਖਾ ਰਹੇ ਹਾਂ, ਜਿਹੜੀਆਂ ਸੰਸਥਾਵਾਂ, ਵੱਖ ਵੱਖ ਸੰਸਥਾਵਾਂ ਹੋਣ, ਚਾਹੇ ਉਹ ਕੋਈ ਵੀ ਸੰਸਥਾਵਾਂ ਹੋਣ, ਚਾਹੇ ਉਹ ਪੰਜਾਬ ਦੇ ਵਿੱਚ ਹੋਣ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਹੋਣ, ਆਖਿਰਕਾਰ ਉਹਨਾਂ ਸੰਸਥਾਵਾਂ ਦਾ ਟੀਚਾ ਕੀ ਹੈ? ਕੀ ਉਹ ਬੱਚਿਆਂ ਦੇ ਵਿੱਚ ਵਾਕਈ ਹੀ ਉਹ ਐਗਰੈਸਿਵਨੈਸ, ਉਹ ਐਜੂਕੇਸ਼ਨ ਦਾ ਮਿਆਰ, ਉਹ ਬੱਚਿਆਂ ਦੇ ਅੰਦਰ ਅਲਾਈਨਮੈਂਟ ਫੇਥ ਪ੍ਰਤੀ, ਰਿਲੀਜਨ ਪ੍ਰਤੀ, ਔਰ ਕਿਸ ਤਰੀਕੇ ਨੂੰ ਉਹਨਾਂ ਨੂੰ ਨਰਚਰ ਕਰਦੇ ਨੇ, ਉਹਨਾਂ ਦਾ ਕੀ ਸਕੋਪ ਹੈ ਔਰ ਉਹ ਕਿਸ ਤਰੀਕੇ ਨਾਲ ਕਰ ਸਕਦੇ ਨੇ, ਇਹ ਵੀ ਅਸੀਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਔਰ ਜੋ ਸਭ ਤੋਂ ਵੱਡੀ ਗੱਲ ਹੈ, ਅੱਜ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਦੇ ਜਿਹੜੇ ਬ੍ਰਾਈਟ ਆਈਡੀਆਜ਼ ਨੇ, ਜੋ ਉਹਨਾਂ ਦੀ ਕ੍ਰੀਏਟੀਵਿਟੀ ਹੈ, ਉਹਨੂੰ ਆਪਾਂ ਕਿਵੇਂ ਸਮਝ ਸਕਦੇ ਹਾਂ ਉਹਨਾਂ ਦਾ? ਕਿਉਂਕਿ ਮੈਨੂੰ ਪਤਾ ਹੈ ਕਿ ਜਦ ਮੈਂ ਇਸ ਫੀਲਡ ਦੇ ਵਿੱਚ ਆਇਆ ਸੀਗਾ, ਤਾਂ ਮੇਰਾ ਵੀ ਜਿਹੜਾ ਕੰਮ ਕਰਨ ਦਾ ਤਰੀਕਾ ਜਾਂ ਮੇਰੇ ਅੰਦਰ ਜਿਹੜੀ ਗੱਲ ਸੀਗੀ, ਉਹ ਕਿਸੇ ਨੇ ਨਰਚਰ ਕੀਤੀ ਸੀਗੀ। ਔਰ ਅੱਜ ਵੀ ਮੈਨੂੰ ਬਹੁਤ ਮਾਣ ਦੇ ਨਾਲ ਕਹਿਣਾ ਪੈਂਦਾ ਕਿ ਮੇਰੇ ਚੈਨਲ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਮੇਰੇ ਟੈਲੈਂਟ ਨੂੰ ਨਰਚਰ ਕੀਤਾ, ਉਹਨਾਂ ਨੇ ਸਮਝਿਆ ਕਿ ਯੈਸ, ਆਈ ਕੈਨ ਡੂ ਇਟ ਐਂਡ ਆਈ ਐਮ ਡੂਇੰਗ ਇਟ ਫੋਰ ਸ਼ੋਰ, ਮੈਂ ਤੁਹਾਡੇ ਸਾਹਮਣੇ ਕਰ ਵੀ ਰਿਹਾ। ਅਤੇ ਉਹ ਜ਼ਰੂਰੀ ਹੈ ਕਿ ਇਹ ਪਰਟੀਕੁਲਰ ਏਜ ਦੇ ਵਿੱਚ ਹੀ ਨਰਚਰ ਕੀਤਾ ਜਾ ਸਕਦਾ, ਕਿ ਕਿਸੇ ਵੀ ਏਜ ਦੇ ਉੱਤੇ ਨਰਚਰ ਕਰਕੇ ਉਹਨੂੰ ਐਨਲਾਈਟ ਕੀਤਾ ਜਾ ਸਕਦਾ ਬੱਚੇ ਨੂੰ, ਤਾਂ ਕਿ ਉਹਨੂੰ ਪਤਾ ਚੱਲੇ ਕਿ ਅਗਰ ਮੈਂ ਇੰਜੀਨੀਅਰਿੰਗ ਕੀਤੀ ਹੈ ਜਾਂ ਫਿਰ ਮੈਂ ਕੁਝ ਹੋਰ ਕੋਰਸ ਕੀਤਾ ਹੈ, ਅਤੇ ਲੇਕਿਨ ਮੇਰਾ ਮਨ ਕਿਸੇ ਹੋਰ ਪਾਸੇ ਹੈ, ਅਤੇ ਆਪਾਂ ਉਹ ਕਿਵੇਂ ਸਮਝ ਸਕਦੇ ਹਾਂ, ਉਹਦੇ ਪੈਸ਼ਨ ਨੂੰ ਪ੍ਰੋਫੈਸ਼ਨ ਕਿਵੇਂ ਬਣਾ ਸਕਦੇ ਹਾਂ? ਅੱਜ ਇਹ ਅਸੀਂ ਸਵਾਲ ਰੱਖੇ ਹੋਏ ਨੇ। ਔਰ ਸਭ ਤੋਂ ਵੱਡੀ ਗੱਲ ਮੈਂ ਰੱਖਣਾ ਚਾਹੁੰਦਾ ਕਿ ਕੀ ਅਸੀਂ ਬੱਚਿਆਂ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਕੇ ਉਹਨਾਂ ਦਾ ਜੋ ਮਨ ਹੈ ਕਰਨ ਦਾ, ਉਹ ਅਸੀਂ ਪਿੱਛੇ ਛੱਡ ਰਹੇ ਹਾਂ, ਜਾਂ ਫਿਰ ਉਹਨਾਂ ਨੂੰ ਅਸੀਂ ਪ੍ਰੈਸ਼ਰ ਕਰ ਕਰਕੇ ਇੰਜੀਨੀਅਰਿੰਗ ਕਰਾ ਰਹੇ ਹਾਂ, ਲੇਕਿਨ ਬੱਚੇ ਨੇ ਬਣਨਾ ਐਕਟਰ ਹੈ ਜਾਂ ਫਿਰ ਬੱਚੇ ਨੇ ਬਣਨਾ ਕੁਛ ਹੋਰ ਹੈ, ਜਾਂ ਫਿਰ ਉਹ ਕੁਛ ਹੋਰ ਪਾਸੇ ਉਹਦਾ ਰੁਝਾਨ ਜ਼ਿਆਦਾ ਹੈਗਾ, ਲੇਕਿਨ ਆਪਾਂ ਉਹਦੇ ਉੱਤੇ ਇੱਕ ਪੀਅਰ ਪ੍ਰੈਸ਼ਰ ਬਣਾਇਆ ਹੋਇਆ, ਜਿਸ ਕਰਕੇ ਉਹ ਵਾਕਈ ਹੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਉਹਨੂੰ ਪੈ ਰਿਹਾ। ਅਤੇ ਕਹਿਣ ਦਾ ਭਾਵ ਮੇਰਾ ਹੈ ਕਿ ਮੈਂ ਅਗਰ ਇਹਦੀ ਸਮਰੀ ਕੱਢਾਂ, ਜਿਹੜਾ ਅੱਜ ਮੈਂ ਮੁੱਦਾ ਰੱਖਣ ਜਾ ਰਿਹਾ ਕਿ ਕਿਸ ਤਰੀਕੇ ਨਾਲ ਅਸੀਂ ਬੱਚੇ ਨੂੰ ਇੱਕ ਸਿੱਖ, ਜੋ ਆਪਾਂ ਸਾਨੂੰ ਗੁਰੂ ਮਹਾਰਾਜ ਨੇ ਕੌਮ ਦਿੱਤੀ ਹੈ, ਇੱਕ ਸਿੱਖ ਘੁਆਈਏ, ਔਰ ਕਿਸ ਤਰੀਕੇ ਨਾਲ ਬੱਚੇ ਨੂੰ ਸਿੱਖ ਘੁਆਉਣ ਦੇ ਨਾਲ ਨਾਲ ਵਧੀਆ ਉਹਨੂੰ ਐਜੂਕੇਸ਼ਨ ਵੀ ਦਈਏ। ਅੱਜ ਇਹੀ ਸਵਾਲ ਮੇਰੇ ਨਾਲ ਬਣੇ ਹੋਏ ਨੇ, ਔਰ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਗੈਸਟ ਵੀ ਮੌਜੂਦ ਨੇ। ਮੈਂ ਤੁਹਾਨੂੰ ਉਹਨਾਂ ਨਾਲ ਤਾਰੂਫ ਕਰਾ ਦਾਂ, ਡਾਕਟਰ ਚਰਨ ਕਮਲ ਸਿੰਘ, ਜੋ ਕਿ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਆਇਆਂ ਨੂੰ ਮੈਂ ਕਰਦਾ। ਦਰਸ਼ਕਾਂ ਨੂੰ ਮੈਂ ਦੱਸਦਾ, ਡਾਇਰੈਕਟਰ ਨੇ ਇਸ਼ਮੀਤ ਸਿੰਘ, ਮਿਊਜ਼ਿਕ ਇੰਸਟੀਟਿਊਟ ਲੁਧਿਆਣਾ। ਇਸ਼ਮੀਤ ਸਿੰਘ ਉਹ ਆਵਾਜ਼, ਇਸ਼ਮੀਤ ਸਿੰਘ ਉਹ ਫਨਕਾਰ ਜੋ ਅੱਜ ਵੀ, ਉਹ ਰੂਹ ਜੋ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਹੈਗੀ ਆ, ਕਿਉਂਕਿ ਇਸ ਰੂਹ ਨੇ ਆਲ ਓਵਰ ਵਰਲਡ ਦੇ ਵਿੱਚ ਆਪਣੀ ਸਿੱਖੀ ਦੇ ਕਾਰਨ, ਆਪਣੇ ਆਵਾਜ਼ ਦੇ ਕਾਰਨ, ਆਪਣੇ ਟੈਲੈਂਟ ਦੇ ਕਾਰਨ ਸਾਡਾ ਮਾਣ ਵਧਾਇਆ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ਼ਮੀਤ ਸਾਡੇ ਵਿੱਚ ਨਹੀਂ ਹਨ, ਲੇਕਿਨ ਅੱਜ ਵੀ ਉਹਨਾਂ ਦੀ ਆਵਾਜ਼, ਉਹਨਾਂ ਦੀ ਰੂਹ ਸਾਡੇ ਨਾਲ ਹੀ ਹੈ। ਅਤੇ ਉਹਨਾਂ ਦੇ ਚਾਚਾ ਜੀ ਨੇ,
ਡਾਕਟਰ ਚਰਨ ਕਮਲ ਸਿੰਘ ਜੀ, ਅਤੇ ਨਾਲ ਹੀ ਹੈ ਹੈੱਡ ਨੇ ਡਿਪਾਰਟਮੈਂਟ ਆਫ ਵੈਟਨਰੀ ਪੈਥੋਲੋਜੀ ਗੁਰੂ ਅੰਗਦ ਦੇਵ ਵੈਟਨਰੀ ਐਂਡ ਐਨੀਮਲ ਸਾਇੰਸਿਸ ਯੂਨੀਵਰਸਿਟੀ ਲੁਧਿਆਣਾ, ਅਤੇ ਨਾਲ ਹੀ ਮਿਊਜ਼ਿਕ ਟੀਚਰ ਆਫ ਇਸ਼ਮੀਤ ਦੇ ਵੀ ਰਹੇ ਨੇ। ਜੋ ਇਸ਼ਮੀਤ ਨੂੰ ਜਿਸ ਤਰੀਕੇ ਦੀ ਟ੍ਰੇਨਿੰਗ ਮਿਲੀ ਹੈ ਉਹ ਇਹਨਾਂ ਦੇ ਚਾਚਾ ਜੀ ਵੱਲੋਂ ਹੀ ਮਿਲੀ ਹੈ, ਔਰ ਅੱਜ ਲੁਧਿਆਣਾ ਵਿਖੇ ਇਸ਼ਮੀਤ ਮਿਊਜ਼ਿਕ ਇੰਸਟੀਟਿਊਟ ਵੀ ਬੱਚਿਆਂ ਨੂੰ ਸਿਖਾ ਰਹੇ ਹਨ ਗੁਰਮਤ ਸੰਗੀਤ ਆਖਿਰਕਾਰ ਕਿਸ ਤਰੀਕੇ ਨਾਲ ਗਾਇਆ ਜਾਂਦਾ ਹੈ ਔਰ ਗੁਰਮਤ ਸੰਗੀਤ ਦੀ ਕੀ ਵੈਲਿਊਜ਼ ਨੇ ਉਹ ਡਾਕਟਰ ਚਰਨ ਕਮਲ ਸਿੰਘ ਜੀ ਨਵੀਂ ਪਨੀਰੀ ਨੂੰ ਲੁਧਿਆਣਾ ਵਿਖੇ ਕਰ ਰਹੇ ਨੇ। ਅੱਜ ਕੱਲ੍ਹ ਇਹ ਅਮੈਰੀਕਾ ਦੇ ਟੂਰ ਦੇ ਵਿੱਚ ਨੇ, ਟੂਰ ਦੇ ਉੱਤੇ ਆਏ ਹੋਏ ਨੇ, ਔਰ ਇੱਥੇ ਵੱਖ ਵੱਖ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜੇ ਗੁਰਮਤ ਕੈਂਪ ਬੱਚਿਆਂ ਨੂੰ ਲੱਗੇ ਹੋਏ ਨੇ, ਬੱਚਿਆਂ ਨੂੰ ਟੀਚਿੰਗਸ ਦੇ ਰਹੇ ਨੇ, ਟੀਚ ਕਰ ਰਹੇ ਨੇ ਕਿ ਹਾਓ ਯੂ ਕੈਨ ਬਿਕਮ ਅ ਗੁੱਡ ਹਿਊਮਨ ਬੀਂਗ ਇਨ ਸਿੱਖਿਜ਼ਮ ਐਂਡ ਹਾਓ ਯੂ ਕੈਨ ਬੀ ਬਲੈਸ ਐਂਡ ਹਾਓ ਯੂ ਕੈਨ ਰਿਸਪੈਕਟ ਯੂਅਰ ਪੇਰੈਂਟਸ। ਅਤੇ ਮੈਨੂੰ ਲੱਗਦਾ ਬਿਹੇਵੀਅਰਲ ਸਾਇੰਸ ਇਹਨੂੰ ਅਸੀਂ ਕਹਿੰਦੇ ਹਾਂ, ਅਤੇ ਬਿਹੇਵੀਅਰਲ ਸਾਇੰਸ ਕਿੰਨੀ ਕੁ ਜ਼ਰੂਰੀ ਹੈ ਸਾਡੇ ਬੱਚਿਆਂ ਦੇ ਲਈ, ਅੱਜ ਇਹਨਾਂ ਸਵਾਲਾਂ ਦਾ ਜਵਾਬ ਲਵਾਂਗੇ। ਡਾਕਟਰ ਚਰਨ ਕਮਲ ਸਿੰਘ ਜੀ, ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਅੱਜ ਜਿਸ ਮੁੱਦੇ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਤੁਹਾਡੇ ਓਪਨਿੰਗ ਕਮੈਂਟਸ ਮੈਂ ਚਾਹਾਂਗਾ ਤੁਸੀਂ ਸਾਡੇ ਦਰਸ਼ਕਾਂ ਨਾਲ ਜ਼ਰੂਰ ਰੱਖੋ। ਆਈ ਫੀਲ ਕਿ ਇਹ ਮੁੱਦਾ ਆਪਣੇ ਆਪ 'ਚ ਕਿਸੇ ਵੀ ਸਮਾਜ ਲਈ, ਸਮਾਜ ਦੇ ਫਿਊਚਰ ਲਈ ਔਰ ਸਮਾਜ ਦੇ ਪ੍ਰੈਜ਼ੈਂਟ ਲਈ ਅਤ ਜ਼ਰੂਰੀ ਹੈ ਜੀ। ਬਿਕੋਜ਼ ਜੇ ਕੋਈ ਚੀਜ਼ ਸਭ ਤੋਂ ਵੱਧ ਫਾਇਦਾ ਦੇ ਸਕਦੀ ਹੈ ਅਤੇ ਜੇ ਕੋਈ ਚੀਜ਼ ਸਭ ਤੋਂ ਵੱਧ ਨੁਕਸਾਨ ਕਰ ਸਕਦੀ ਹੈ ਉਹ ਸਾਡੀ ਪਨੀਰੀ ਹੈ ਜੀ। ਆਈ ਫੀਲ ਐਨੀ ਟਾਕ, ਆਈ ਕਾਂਗਰੈਜੁਲੇਟ ਦਾ ਥਾਟ ਆਫ ਦਾ ਚੈਨਲ ਕਿ ਇਹ ਇਸ ਥਾਟ ਨੂੰ ਤੁਸੀਂ ਅਹਿਮੀਅਤ ਦਿੱਤੀ ਹੈ ਔਰ ਤੁਸੀਂ ਸੈਂਸੀਟਾਈਜ਼ ਵੀ ਕਰ ਰਹੇ ਹੋ ਕਮਿਊਨਿਟੀ ਨੂੰ ਐਂਡ ਦਾ ਸੋਸਾਇਟੀ ਨੂੰ। ਉਹਦੇ ਨਾਲ ਕੀ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਨੇ ਸਾਡੇ ਉਹਨਾਂ ਪ੍ਰਤੀ ਵੇਸਲੇਪਣ ਨੂੰ ਵੀ ਚੇਤਨ ਹੋਣਾ ਔਰ ਸਾਡੀ ਹਰ ਤਰ੍ਹਾਂ ਦੀ ਡਿਵੈਲਪਮੈਂਟ, ਉਹਨਾਂ ਦੀ ਪ੍ਰੋਗਰੈਸ਼ਨ ਐਂਡ ਡਿਵੈਲਪਮੈਂਟ, ਉਹਨਾਂ ਦੀ ਪਰਵਰਿਸ਼ 'ਤੇ ਉਸਦਾ ਬਹੁਤ ਬਿਟਵੀਨ ਦਾ ਲਾਈਨਸ ਬੜਾ ਹੀ ਸੂਖਮ ਅਸਰ ਹੋਣਾ। ਔਰ ਹੁਣ ਥੋੜ੍ਹਾ ਜਿਹਾ ਲੱਗਦਾ ਅਸਰ ਹੈ ਕਿ ਨਹੀਂ, ਬਟ ਓਵਰ ਏ ਪੀਰੀਅਡ ਆਫ ਟਾਈਮ ਉਸ ਛੋਟੇ ਛੋਟੇ ਚੀਜ਼ ਨੇ ਉਹਨਾਂ 'ਤੇ ਬਹੁਤ ਭਾਰੀ ਪ੍ਰਭਾਵ ਪਾਉਣਾ। ਉਸ ਪ੍ਰਭਾਵ ਨੇ ਸੋਸਾਇਟੀ ਦਾ ਰੁੱਖ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਇਹ ਸੁੱਖਾਵਾਂ ਵੀ ਹੋ ਸਕਦਾ ਅਤੇ ਦੁਖਾਵਾਂ ਵੀ ਹੋ ਸਕਦਾ। ਤੋ ਇਟ ਇਜ਼ ਵੈਰੀ ਹਾਈ ਪ੍ਰਾਇਰਟੀ ਜਿਹੜਾ ਤੁਸੀਂ ਅੱਜ ਟੋਪਿਕ ਜੀ ਡਿਸਕਸ ਕਰ ਜੀ ਜੀ ਬਿਲਕੁਲ। ਅਸੀਂ ਅੱਜ ਕੋਸ਼ਿਸ਼ ਕੀਤੀ ਹੈ ਕਿ ਡਾਕਟਰ ਚਰਨ ਕਮਲ ਸਿੰਘ ਜੀ ਅਮੈਰੀਕਾ ਦੀ ਫੇਰੀ 'ਤੇ ਨੇ, ਅਤੇ ਅਸੀਂ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਸਟੂਡੀਓ ਦੇ ਵਿੱਚ ਬੁਲਾਇਆ ਜਾਏ ਅਤੇ ਕੀਮਤੀ ਸਮਾਂ ਕੱਢ ਕੇ ਪਹੁੰਚੇ ਵੀ ਆਪਣਾ ਆਪਣੇ ਹੋਰ ਰੁਝੇਵਿਆਂ ਤੋਂ। ਲੇਕਿਨ ਮੇਰਾ ਟੀਚਾ ਸੀਗਾ, ਸਾਡੀ ਟੀਮ ਦਾ ਟੀਚਾ ਸੀਗਾ, ਜਸ ਬ੍ਰੋਡਕਾਸਟਿੰਗ ਦਾ ਟੀਚਾ ਸੀਗਾ ਕਿ ਅਸੀਂ ਇਸ ਮੁੱਦੇ ਨੂੰ ਵੀ ਲੈ ਕੇ ਸਾਹਮਣੇ ਆਈਏ, ਕਿਉਂਕਿ ਮੈਨੂੰ ਲੱਗਦਾ ਕਿ ਅੱਜ ਅਸੀਂ ਪੰਜਾਬ ਤਾਂ ਛੱਡ ਆਏ ਹਾਂ, ਬੱਚਿਆਂ ਦੀ ਪਰਵਰਿਸ਼ ਜੇਕਰ ਹੁਣ UK ਦੇ ਵਿੱਚ ਹੋ ਰਹੀ ਹੈ, ਯੂਰੋਪ ਦੇ ਵਿੱਚ ਹੋ ਰਹੀ ਹੈ, ਅਤੇ ਬੱਚਿਆਂ ਦੀ ਪਰਵਰਿਸ਼ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ, ਉਹਨਾਂ ਦਾ ਜਿਹੜਾ ਸਟਰਕਚਰ ਹੈ ਪਰਵਰਿਸ਼ ਦਾ ਉਹ ਕਿਸ ਤਰੀਕੇ ਨਾਲ ਤੁਸੀਂ ਐਨਹਾਂਸ ਕਰ ਸਕਦੇ ਹੋ, ਔਰ ਐਨਲਾਈਨਮੈਂਟ ਜਿਹੜੀ ਅਸੀਂ ਕਹਿੰਦੇ ਹਾਂ ਉਹ ਕਿਸ ਤਰੀਕੇ ਨਾਲ ਤੁਸੀਂ ਦੇ ਸਕਦੇ ਹੋ, ਇੱਕ ਸਪਾਰਕਲ ਬੱਚਿਆਂ ਦੇ ਅੰਦਰ ਕਿਸ ਤਰੀਕੇ ਨਾਲ ਆ ਸਕਦਾ ਤਾਂ ਕਿ ਉਹਦਾ ਜਿਹੜਾ ਫਿਊਚਰ ਹੈ ਉਹ ਬੈਟਰ ਹੋ ਸਕੇ, ਔਰ ਤੁਸੀਂ ਐਜ਼ ਐਨ ਪੇਰੈਂਟਸ, ਐਜ਼ ਐਨ ਮੈਂਟਰਸ, ਐਜ਼ ਐਨ ਗਾਈਡੈਂਸ, ਉਹਨਾਂ ਦੇ ਗਾਈਡਰ, ਤੁਸੀਂ ਕਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹਨੂੰ ਨਰਚਰ ਕਰ ਸਕਦੇ ਹੋ। ਬਿਕੋਜ਼ ਬਹੁਤ ਜ਼ਰੂਰੀ ਬਣ ਜਾਂਦਾ ਹੈ ਆਪਣੇ ਬੱਚੇ ਨੂੰ ਪਹਿਚਾਣਨਾ, ਉਹਦੀ ਕ੍ਰੀਏਟੀਵਿਟੀ ਨੂੰ ਸਮਝਣਾ, ਔਰ ਨਾਲ ਉਹਨੂੰ ਸਿੱਖੀ ਦੇ ਨਾਲ ਜੋੜ ਕੇ ਵੀ ਰੱਖਣਾ। ਇਸੇ ਨੂੰ ਲੈ ਕੇ ਅੱਜ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਮੈਂ ਇੱਕ ਜਿਹੜਾ ਬ੍ਰੇਕ ਤੋਂ ਬਾਅਦ ਵਾਲਾ ਸੈਗਮੈਂਟ ਹੈਗਾ ਉਹਦੇ ਵਿੱਚ ਮੈਂ ਡਾਕਟਰ ਸਾਹਿਬ ਨਾਲ ਵਿਚਾਰ ਵਟਾਂਦਰਾ ਕਰਾਂਗਾ, ਔਰ ਕੋਸ਼ਿਸ਼ ਕਰਾਂਗਾ ਜੇਕਰ ਤੁਸੀਂ ਮੈਨੂੰ ਫੋਨ ਕਰ ਰਹੇ ਹੋ ਤਾਂ ਤੁਹਾਡੇ ਫੋਨਸ ਵੀ ਲਵਾਂਗਾ, ਅਤੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮੈਂ ਵੇਖਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਫੋਨ ਕਾਲਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ, ਅਤੇ ਜ਼ਰੂਰ ਮੈਂ ਤੁਹਾਡੀ ਫੋਨ ਕਾਲਸ ਵੀ ਵਿੱਚ ਲੈਂਦਾ ਰਹਾਂਗਾ, ਅਤੇ ਤੁਹਾਡੇ ਵੀ ਜਿਹੜੇ ਸਵਾਲ ਨੇ, ਤੁਹਾਡੇ ਵੀ ਜਿਹੜੇ ਸੁਝਾਵ ਨੇ, ਸੁਜੈਸ਼ਨਸ ਨੇ, ਉਹ ਵੀ ਅਸੀਂ ਜ਼ਰੂਰ ਲਵਾਂਗੇ। ਲੇਕਿਨ ਮੈਂ ਫਿਲਹਾਲ ਇੱਕ ਨਿੱਕੇ ਜਿਹੇ ਵਕਫੇ ਲਈ ਰੁਕਿਆ, ਔਰ ਵਕਫੇ ਤੋਂ ਬਾਅਦ ਵੀ ਸਾਡੀ ਇਹ ਖਾਸ ਪੇਸ਼ਕਸ਼ ਮੁੱਦੇ ਦੇ ਵਿੱਚ ਬਦਸਤੂਰ ਜਾਰੀ ਹੈ।